हेलो बच्चों, इस एपिसोड विच तुसी पोस्टल अते टेलीकम्युनिकेशन बारे सिखोगे। कम्युनिकेशन दा अर्थ है इनफॉरमेशन, आइडिया जां सांझे तौर ते एटीट्यूड्स नूं शेयर करना। ए एक व्यक्ति तों दूजे व्यक्ति नूं अंडरस्टैंडिंग दा फ्लो है। ए टू वे प्रोसेस है। कम्युनिकेशन बिजनेसमैन, ऑर्गेनाइजेशंस, कस्टमर्स आदि विचकार संबंध स्थापित करने की सर्विस है। कम्युनिकेशन सर्विस अलग व्यक्तियां अते इंस्टीट्यूशंस विचकार आइडियाज, नॉलेज, इनफॉरमेशन नू भेजन लई सर्विस प्रोवाइड करता है। ये लोगों नू चीज़ों नू चंगी तरह जानन अते समझन लई मदद करता है। ये दूरी दियां समस्यावां नू निपटाउन विच मदद करता है अते बिजनेस अते ट्रेड नू चंगी तरह चलाउन दे योग बनाउंदा है। कम्युनिकेशन सर्विसेज इफेक्टिव होने लई बहुत ही एफिशिएंट, एक्यूरेट अते फास्ट होनियां चाहीदियां हन। इस फास्ट मूविंग अते कॉम्पिटिटिव वर्ल्ड विच इनफॉरमेशन दे क्विक एक्सचेंज लई एडवांस्ड टेक्नोलॉजी बहुत जरूरी है। इस ट्रांसफॉर्मेशन दे लई मुख तौर ते इलेक्ट्रॉनिक मीडिया जिम्मेवार है। आओ हुण कम्युनिकेशन दे अलग अलग मोड्स बारे सीखते हाँ। कम्युनिकेशन दे अलग अलग मोड्स हर किस्म दे बिजनेस दा नर्व सेंटर हन। इना मोड्स ने केवल देश दे अलग अलग भागां नूं जोड़न विच ही मदद नहीं कीती, सगों संसार दे हर कोने नूं इकट्ठा भी कीता है। देश दा डिवेलपमेंट कम्युनिकेशन नेटवर्क दी ग्रोथ नाल जुड़िया है। कम्युनिकेशन दे अजिहे मोड्स जिहड़े बिजनेस विच सहायता करदे हन उहनां नूं असीं इस तरह वंड सकदे हां। पोस्टल सर्विस, टेलीकम्युनिकेशन जां टेलीकॉम सर्विसेस अते इलेक्ट्रॉनिक सर्विसेज। पोस्टल सर्विसेज हरेक देश कोल चंगी तरह बनाईया पोस्टल सर्विसेज हन। ए सर्विसेज दोनों देश दे अंदर अते इंटरनेशनल लेवल ते सर्विसेज प्रदान कर दिया हन। एक पोस्ट ऑफिस एक गवर्नमेंट इंस्टीट्यूशन है जेड़ा के पोस्टल सर्विसेज प्रदान करन विच अंगेज्ड है। पोस्टल सर्विसेज लेटर्स, टेलीग्राम्स अते टेलीप्रिंटर्स द्वारा अलग अलग कम्युनिकेशंस भेजण दे नाल संबंध रखदा है। इन्हां सर्विसेज तो इलावा पोस्ट ऑफिस पोस्टल ऑर्डर्स जारी करदा है, मनी ऑर्डर्स भेजदा है, बैंकिंग सर्विसेज भी दिंदा है। हर एक बिजनेस नूं कम्युनिकेट करन दे लई पोस्ट ऑफिस दियां सर्विसेज दी लोड़ हुंदी है। बिजनेसमैन कई तरह दे लेटर्स, मार्केट रिपोर्ट्स, पार्सल्स, मनी ऑर्डर्स आदि हर रोज भेजदे हन। सप्लायर्स, कस्टमर्स, कमर्शियल ऑर्गेनाइजेशंस, गवर्नमेंट डिपार्टमेंट्स आदि तों वी खबरां लईयां जांदियां हन। इह सारियां सर्विसेज पोस्ट अते टेलीग्राफ ऑफिसेज राहीं पूरे देश विच भेजियां जांदियां हन। इस लई पोस्टल सर्विसेज डे टू डे बिजनेस दे लई बहुत महत्वपूर्ण योगदान दिंदियां हन। भारत विच पोस्ट अते टेलीग्राफ सर्विसेज पोस्ट अते टेलीग्राफ डिपार्टमेंट जो कि मिनिस्ट्री ऑफ कम्युनिकेशंस गवर्नमेंट ऑफ इंडिया दे अधीन है द्वारा दित्तियां जांदियां हन। इन्हां सर्विसेज नूं प्रदान करवाउण दे लई पूरा इंडिया 22 पोस्टल सर्कल्स विच वंडिया होया है। ए सर्कल्स अलग अलग पोस्ट ऑफिसेस, सब पोस्ट ऑफिसेस अते ब्रांच पोस्ट ऑफिसेस दे कम काज नू मैनेज करते हैं। उना दे रीजनल अते डिविजनल लेवल अरेंजमेंट्स द्वारा पोस्टल डिपार्टमेंट द्वारा मुहैया करवाईया जान वालियां अलग अलग फैसिलिटीज नू मुख रूप विच इस तरह वंडिया जा सकता है। फाइनेंशियल फैसिलिटीज, मेल फैसिलिटीज अते एलाइड फैसिलिटीज। फाइनेंशियल फैसिलिटीज
ਆਮ ਛੋਟੇ ਬੈਂਕ ਇਨਕਮ ਜਿਵੇਂ ਮੰਥਲੀ ਇਨਕਮ ਸਕੀਮਸ, ਰੈਕਰਿੰਗ ਡਿਪੋਜ਼ਿਟਸ, ਸੇਵਿੰਗ ਅਕਾਊਂਟ, ਟਾਈਮ ਡਿਪੋਜ਼ਿਟਸ ਅਤੇ ਮਨੀ ਆਰਡਰ ਫੈਸਿਲਿਟੀਜ਼ ਤੋਂ ਇਲਾਵਾ ਪੋਸਟ ਆਫਿਸਿਸ ਸੇਵਿੰਗਸ ਦੁਆਰਾ ਪਬਲਿਕ ਪ੍ਰੋਵੀਡੈਂਟ ਫੰਡ ਯਾਨੀ PPF, ਕਿਸਾਨ ਵਿਕਾਸ ਪੱਤਰ ਅਤੇ ਨੈਸ਼ਨਲ ਸੇਵਿੰਗ ਸਰਟੀਫਿਕੇਟਸ ਵਰਗੀ ਫੈਸਿਲਿਟੀਜ਼ ਵੀ ਪ੍ਰਦਾਨ ਕਰਦੇ ਹਨ। ਮੇਲ ਫੈਸਿਲਿਟੀਜ਼। ਮੇਲ ਸਰਵਿਸਿਜ਼ ਪਾਰਸਲ ਫੈਸਿਲਿਟੀਜ਼ ਤੋਂ ਬਣਦੀਆਂ ਹਨ, ਭਾਵ ਕਿ ਆਰਟੀਕਲਸ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੇਜਣਾ, ਭੇਜੀਆਂ ਜਾਣ ਵਾਲੀਆਂ ਆਰਟੀਕਲਸ ਲਈ ਰਜਿਸਟ੍ਰੇਸ਼ਨ ਫੈਸਿਲਿਟੀ ਮੁਹੱਈਆ ਕਰਵਾਉਣਾ ਅਤੇ ਪੋਸਟ ਦੁਆਰਾ ਭੇਜਣ ਕਰਕੇ ਖਤਰੇ ਤੋਂ ਸਿਕਿਉਰਿਟੀ ਰਹਿਣ ਦੇ ਲਈ ਇੰਸ਼ੋਰੈਂਸ ਫੈਸਿਲਿਟੀ ਪ੍ਰਦਾਨ ਕਰਨਾ। ਅਲਾਈਡ ਫੈਸਿਲਿਟੀਜ਼। ਪੋਸਟਲ ਡਿਪਾਰਟਮੈਂਟ ਅਲੱਗ ਅਲੱਗ ਕਿਸਮ ਦੀਆਂ ਸਰਵਿਸਿਸ ਪ੍ਰਦਾਨ ਕਰਦਾ ਹੈ, ਜਿਵੇਂ ਲੈਟਰ। ਇੱਕ ਲੈਟਰ ਐਨਵੈਲਪ ਦੇ ਰੂਪ ਵਿੱਚ ਹੁੰਦਾ ਹੈ। ਇਸ ਵਿੱਚ ਕੁਝ ਖਾਲੀ ਸਥਾਨ ਹੁੰਦਾ ਹੈ ਜਿਸ ਉੱਤੇ ਭੇਜਿਆ ਜਾਣ ਵਾਲਾ ਮੈਸੇਜ ਲਿਖਿਆ ਹੁੰਦਾ ਹੈ। ਇਹ ਮੈਸੇਜ ਦੀ ਸਿਕਰੇਸੀ ਨੂੰ ਯਕੀਨੀ ਬਣਾਉਂਦਾ ਹੈ। ਇਸ ਵਿੱਚ ਕੁਝ ਡਾਕੂਮੈਂਟਸ ਵੀ ਹੁੰਦੇ ਹਨ। ਪੋਸਟ ਐਂਡ ਟੈਲੀਗ੍ਰਾਫ ਗਾਈਡ ਵਿੱਚ ਐਨਵੈਲਪ ਉੱਤੇ ਪੋਸਟਸ ਦੇ ਰੇਟ ਬਾਰੇ ਜਾਣਕਾਰੀ ਦਿੱਤੀ ਹੁੰਦੀ ਹੈ। ਰੇਟ ਲੈਟਰ ਦੇ ਵੇਟ ਅਨੁਸਾਰ ਘੱਟ ਵੱਧ ਹੋ ਸਕਦਾ ਹੈ। ਪੋਸਟਕਾਰਡ। ਇਹ ਕਮਿਊਨੀਕੇਸ਼ਨ ਦਾ ਸਭ ਤੋਂ ਸਸਤਾ ਸਾਧਨ ਹੈ। ਕਾਰਡ ਦੀਆਂ ਦੋ ਸਾਈਡਸ ਹੁੰਦੀਆਂ ਹਨ, ਇੱਕ ਸਾਈਡ ਐਡਰੈਸ ਲਈ ਅਤੇ ਦੂਜੀ ਸਾਈਡ ਮੈਸੇਜ ਲਿਖਣ ਲਈ ਖਾਲੀ ਹੁੰਦੀ ਹੈ। ਐਡਰੈਸ ਵਾਲੀ ਸਾਈਡ ਦਾ ਹਾਫ ਰਾਈਟ ਹੈਂਡ ਸਾਈਡ ਰੈਸੀਪੀਐਂਟ ਦੇ ਐਡਰੈਸ ਲਈ ਅਤੇ ਪੋਸਟੇਜ ਸਟੈਂਪ ਲਗਾਉਣ ਦਾ ਜਾਂ ਪੋਸਟਲ ਫਰੈਂਕਿੰਗ ਮਸ਼ੀਨ ਦੇ ਇੰਪ੍ਰੈਸ਼ਨ ਲਈ ਖਾਲੀ ਹੁੰਦਾ ਹੈ। ਇਨਲੈਂਡ ਲੈਟਰ ਕਾਰਡ। ਇਹ 2 ਅਕਟੂਬਰ 1950 ਨੂੰ ਤਿਆਰ ਕੀਤਾ ਗਿਆ। ਮੈਸੇਜ ਇਨਲੈਂਡ ਲੈਟਰ ਕਾਰਡ 'ਤੇ ਹੀ ਲਿਖਿਆ ਜਾ ਸਕਦਾ ਹੈ। ਇਹ ਮੈਸੇਜ ਦੀ ਸਿਕਰੇਸੀ ਨੂੰ ਯਕੀਨੀ ਬਣਾਉਂਦਾ ਹੈ। ਇਨਲੈਂਡ ਲੈਟਰ ਕਾਰਡ ਵਿੱਚ ਕੁਝ ਵੀ ਰੱਖਣਾ ਮਨਾ ਹੈ। ਬਿਜ਼ਨਸ ਰਿਪਲਾਈ ਕਾਰਡ। ਇੱਕ ਉਦਯੋਗਪਤੀ ਇੱਕ ਬਿਜ਼ਨਸ ਰਿਪਲਾਈ ਕਾਰਡ ਦੇ ਲਈ ਐਪਲੀਕੇਸ਼ਨ ਦੇ ਨਾਲ ਜ਼ਰੂਰੀ ਫੀਸ ਪਹਿਲਾਂ ਡਿਪੋਜ਼ਿਟ ਕਰਵਾ ਕੇ ਲਾਇਸੈਂਸ ਪ੍ਰਾਪਤ ਕਰ ਸਕਦਾ ਹੈ। ਰਿਪਲਾਈ ਭੇਜਣ ਵਾਲੇ ਨੂੰ ਕੋਈ ਵੀ ਪੋਸਟੇਜ ਚਾਰਜ ਦੀ ਅਦਾਇਗੀ ਐਨਵੈਲਪ ਜਾਂ ਕਾਰਡ ਪ੍ਰਾਪਤ ਕਰਨ ਲਈ ਨਹੀਂ ਕਰਨੀ ਪੈਂਦੀ। ਐਡਰੈਸੀ ਦਾ ਐਡਰੈਸ ਕਾਰਡ ਜਾਂ ਐਨਵੈਲਪ 'ਤੇ ਛਪਿਆ ਹੁੰਦਾ ਹੈ। ਬਿਜ਼ਨਸਮੈਨ ਦੇ ਲਈ ਬਿਜ਼ਨਸ ਰਿਪਲਾਈ ਕਾਰਡ ਬਹੁਤ ਲਾਭਦਾਇਕ ਹੈ। ਬਿਜ਼ਨਸਮੈਨ ਆਪਣੇ ਕਸਟਮਰਸ ਤੋਂ ਤੁਰੰਤ ਰਿਪਲਾਈ ਪ੍ਰਾਪਤ ਕਰ ਸਕਦਾ ਹੈ, ਜੋ ਉਸ ਰਿਪਲਾਈ ਲਈ ਪੋਸਟੇਜ ਚਾਰਜਿਸ 'ਤੇ ਖਰਚ ਨਹੀਂ ਕਰਦਾ। ਪੋਸਟ ਆਫਿਸ ਨੂੰ ਭੇਜੀਆਂ ਗਈਆਂ ਲੈਟਰਸ ਦੀ ਗਿਣਤੀ ਦਾ ਰਿਕਾਰਡ ਰੱਖਣਾ ਪੈਂਦਾ ਹੈ ਅਤੇ ਐਡਰੈਸੀ ਕੋਲੋਂ ਉਸ ਅਨੁਸਾਰ ਪੈਸੇ ਵਸੂਲ ਕੀਤੇ ਜਾਂਦੇ ਹਨ। ਬੁੱਕ ਐਂਡ ਪੈਟਰਨ ਪੈਕਟਸ। ਇੱਕ ਬੁੱਕ ਪੈਕਟ ਅਜਿਹਾ ਪੈਕਟ ਹੈ ਜਿਸ ਵਿੱਚ ਹਰੇਕ ਕਿਸਮ ਦੀਆਂ ਪਬਲੀਕੇਸ਼ਨਸ, ਨਿਊਜ਼ਪੇਪਰਸ, ਪ੍ਰਿੰਟਡ ਪਿਕਚਰਸ, ਮਿਊਜ਼ਿਕ ਬੁੱਕਸ, ਮੈਪਸ, ਡਰਾਇੰਗਸ ਹੁੰਦੀਆਂ ਹਨ। ਬਿਜ਼ਨਸ ਅਤੇ ਲੀਗਲ ਡਾਕੂਮੈਂਟਸ ਜਿਵੇਂ ਡੀਡਸ, ਅਕਾਊਂਟਸ, ਪਾਵਰ ਆਫ ਅਟੋਰਨੀ ਅਤੇ ਇੰਸ਼ੋਰੈਂਸ ਪਾਲਿਸੀਜ਼। ਪ੍ਰੈਸ ਲਈ ਮੈਨਿਊਸਕ੍ਰਿਪਟਸ। ਪੁਰਾਣੀਆਂ ਡੇਟਸ ਵਿੱਚ ਲਿਖੇ ਲੈਟਰਸ ਜਿਹੜੇ ਕਿ ਪਹਿਲਾਂ ਪੋਸਟ ਦੁਆਰਾ ਭੇਜੇ ਗਏ ਅਤੇ ਆਪਣੇ ਅਸਲੀ ਉਦੇਸ਼ ਨੂੰ ਪੂਰਾ ਕੀਤਾ। ਪੈਟਰਨ ਪੈਕਟ ਇੱਕ ਅਜਿਹਾ ਪੈਕਟ ਹੁੰਦਾ ਹੈ ਜਿਸ ਵਿੱਚ ਬੋਨਾਫਾਈਡ ਟ੍ਰੇਡ ਪੈਟਰਨਸ ਜਾਂ ਮਰਕੈਂਟਾਈਜ ਦੇ ਨਮੂਨੇ ਹੁੰਦੇ ਹਨ, ਜਿਸ ਵਿੱਚ ਕੋਈ ਵੀ ਸੇਲੇਬਲ ਚੀਜ਼ ਨਾ ਹੋਵੇ ਕਿਸੇ ਵੀ ਮੈਟਰ ਦੇ ਨਾਲ ਜਾਂ ਬਿਨਾਂ, ਜੋ ਕਿ ਇੱਕ ਬੁੱਕ ਪੈਕਟ ਦੇ ਤੌਰ 'ਤੇ ਭੇਜਿਆ ਜਾ ਸਕਦਾ ਹੋਵੇ। ਪੋਸਟਲ ਪਾਰਸਲਸ।
20 ਕਿਲੋ ਤੱਕ ਦੇ ਦਰਸਾਏ ਗਏ ਸਾਈਜ਼ ਦੇ ਪਾਰਸਲਸ ਪੋਸਟ ਦੁਆਰਾ ਭੇਜੇ ਜਾ ਸਕਦੇ ਹਨ। ਪਾਰਸਲਸ ਜਿਸ ਦਾ ਵਜ਼ਨ 4 ਕਿਲੋਗ੍ਰਾਮ ਜਾਂ ਜ਼ਿਆਦਾ ਹੋਵੇ ਰਜਿਸਟਰਡ ਹੋਣੇ ਜ਼ਰੂਰੀ ਹਨ। ਅਜਿਹੇ ਪੈਕੇਟਸ ਲਈ ਪੋਸਟ ਚਾਰਜਸ ਬਹੁਤ ਘੱਟ ਹਨ। ਭੇਜਿਆ ਜਾਣ ਵਾਲਾ ਪਾਰਸਲ ਪੋਸਟ ਆਫਿਸ ਦੀ ਵਿੰਡੋ 'ਤੇ ਲਿਆਉਣਾ ਹੋਵੇਗਾ। ਰਜਿਸਟਰਡ ਪੋਸਟ ਇੱਕ ਪੋਸਟ ਕਾਰਡ, ਇੱਕ ਲੈਟਰ, ਇੱਕ ਪੈਕੇਟ ਨੂੰ ਰਜਿਸਟਰਡ ਪੋਸਟ ਦੇ ਰਾਹੀਂ ਭੇਜਿਆ ਜਾ ਸਕਦਾ ਹੈ। ਰਜਿਸਟ੍ਰੇਸ਼ਨ ਲਈ ਫੀਸ ਕਾਰਡ ਦੀ ਕੀਮਤ ਤੋਂ ਇਲਾਵਾ ਚਾਰਜ ਕੀਤੀ ਜਾਏਗੀ। ਪੋਸਟੇਜ ਅਤੇ ਰਜਿਸਟ੍ਰੇਸ਼ਨ ਫੀ ਦੀ ਅਦਾਇਗੀ ਪਹਿਲਾਂ ਕਰਨੀ ਪੈਂਦੀ ਹੈ। ਰਜਿਸਟਰਡ ਪੋਸਟ ਨੂੰ ਸਵੀਕਾਰ ਕਰਨ ਤੋਂ ਬਾਅਦ ਪੋਸਟ ਆਫਿਸ ਰਿਸਿਪਟ ਦਿੰਦਾ ਹੈ। ਇਹ ਕਮਿਊਨੀਕੇਸ਼ਨ ਜ਼ਿਆਦਾ ਸਿਕਿਓਰ ਅਤੇ ਫਾਸਟ ਪਹੁੰਚਦੀ ਹੈ। ਜਦੋਂ ਪੋਸਟ ਪਹੁੰਚ ਜਾਂਦੀ ਹੈ ਤਾਂ ਸੈਂਡਰ ਲਈ ਇਹ ਸੁਵਿਧਾ ਹੈ ਕਿ ਉਹ ਐਡਰੈਸੀ ਕੋਲੋਂ ਉਸ ਦੀ ਰਿਸਿਪਟ ਪ੍ਰਾਪਤ ਕਰ ਸਕੇ। ਉਸ ਨੂੰ ਇਸ ਸਰਵਿਸ ਲੈਣ ਦੇ ਲਈ ਐਡੀਸ਼ਨਲ ਫੀ ਭਰਨੀ ਪੈਂਦੀ ਹੈ ਅਤੇ ਸੈਲਫ ਐਡਰੈਸਡ ਐਕਨੋਲਜਮੈਂਟ ਰਜਿਸਟਰਡ ADD ਮਾਰਕ ਕੀਤੇ ਆਰਟੀਕਲ ਦੇ ਨਾਲ ਲਗਾਉਣੀ ਪੈਂਦੀ ਹੈ। ਸਪੀਡ ਪੋਸਟ ਲੈਟਰਸ ਅਤੇ ਛੋਟੇ ਪਾਰਸਲਸ ਨੂੰ ਥੋੜ੍ਹੇ ਸਮੇਂ ਦੇ ਵਿੱਚ ਪਹੁੰਚਾਉਣ ਦੇ ਲਈ ਪੋਸਟਲ ਡਿਪਾਰਟਮੈਂਟ ਨੇ ਸਪੀਡ ਪੋਸਟ ਦੀ ਸਰਵਿਸ ਸ਼ਹਿਰਾਂ ਵਿੱਚ ਇੰਪੋਰਟੈਂਟ ਪਲੇਸਿਸ 'ਤੇ ਸ਼ੁਰੂ ਕੀਤੀ ਹੈ। ਲੈਟਰ ਜਾਂ ਡਾਕੂਮੈਂਟ ਨੂੰ ਪੋਸਟ ਆਫਿਸ ਵਿੱਚ ਪਹੁੰਚਾਇਆ ਜਾਂਦਾ ਹੈ ਅਤੇ ਉਸ ਦੀ ਰਿਸਿਪਟ ਦਿੱਤੀ ਜਾਂਦੀ ਹੈ। ਰੈਸੀਪੀਐਂਟ ਨੂੰ ਪੋਸਟ 24 ਘੰਟੇ ਵਿੱਚ ਡਿਲੀਵਰ ਕੀਤੀ ਜਾਂਦੀ ਹੈ। ਸਰਟੀਫਿਕੇਟ ਆਫ ਪੋਸਟਿੰਗ ਸਰਟੀਫਿਕੇਟ ਆਫ ਪੋਸਟਿੰਗ ਸਕੀਮ ਦੇ ਅੰਤਰਗਤ ਲੈਟਰਸ ਪੋਸਟ ਆਫਿਸ ਵਿੱਚ ਭੇਜੀਆਂ ਜਾਂਦੀਆਂ ਹਨ ਅਤੇ ਇਹ ਸਰਵਿਸ ਦੇ ਲਈ ਸਪੈਸੀਫਾਈਡ ਫੀ ਲੈਣ ਤੋਂ ਬਾਅਦ ਰਿਸਿਪਟ ਜਾਰੀ ਕੀਤੀ ਜਾਂਦੀ ਹੈ। ਇਹ ਸਹੂਲਤ ਉਦੋਂ ਸਸਤੀ ਹੈ ਜਦੋਂ ਇੱਕ ਹੀ ਲੈਟਰ ਬਹੁਤ ਸਾਰੇ ਵਿਅਕਤੀਆਂ ਨੂੰ ਭੇਜਣੇ ਹੋਵੇ। ਵੈਲਿਊ ਪੇਬਲ ਪਾਰਸਲ ਯਾਨੀ VPP 1000 ਰੁਪਏ ਦਾ VPP ਪੋਸਟ ਆਫਿਸਿਸ ਰਾਹੀਂ ਭੇਜਿਆ ਜਾਂਦਾ ਹੈ। ਇਸ ਸਕੀਮ ਦੇ ਅੰਤਰਗਤ ਕੁਝ ਪਾਰਸਲਸ ਬਾਹਰ ਭੇਜੇ ਜਾਂਦੇ ਹਨ ਅਤੇ ਰੈਸੀਪੀਐਂਟ ਨੂੰ ਪਾਰਸਲ ਦੇ ਉੱਪਰ ਦਰਸਾਈ ਰਾਸ਼ੀ ਪ੍ਰਾਪਤ ਕਰਨ ਤੋਂ ਬਾਅਦ ਦਿੱਤੇ ਜਾਂਦੇ ਹਨ। ਇਸ ਤਰ੍ਹਾਂ ਇਕੱਠੀ ਕੀਤੀ ਗਈ ਰਾਸ਼ੀ ਸੈਂਡਰ ਨੂੰ ਪੋਸਟ ਆਫਿਸ ਦੁਆਰਾ ਮਨੀ ਆਰਡਰ ਰਾਹੀਂ ਭੇਜੀ ਜਾਂਦੀ ਹੈ ਅਤੇ ਪੈਸੇ ਪ੍ਰਾਪਤ ਕਰਨ ਤੋਂ ਬਾਅਦ ਪਾਰਸਲ ਡਿਲੀਵਰ ਹੁੰਦਾ ਹੈ। ਈ ਬਿੱਲ ਪੋਸਟ ਡਿਪਾਰਟਮੈਂਟ ਦੁਆਰਾ ਬਿੱਲਸ ਦੀ ਰਾਸ਼ੀ ਕਾਊਂਟਰ 'ਤੇ ਇਕੱਠੀ ਕਰਨ ਲਈ BSNL ਅਤੇ ਭਾਰਤੀ ਏਅਰਟੈੱਲ ਲਈ ਨਵੀਂ ਸਕੀਮ ਹੈ। ਇਸ ਤੋਂ ਇਲਾਵਾ ਸਪੈਸ਼ਲਾਈਜ਼ਡ ਸਰਵਿਸਿਜ਼ ਦੇ ਰੂਪ ਵਿੱਚ ਸੋਸਾਇਟੀ ਦੇ ਅਲੱਗ ਅਲੱਗ ਸੈਕਟਰਸ ਨੂੰ ਦਿੱਤੀਆਂ ਜਾਣ ਵਾਲੀਆਂ ਸਰਵਿਸਿਜ਼ ਹਨ ਜਿਵੇਂ ਟੈਲੀਗ੍ਰਾਫ ਸਰਵਿਸਿਜ਼ ਜਾਂ ਟੈਲੀਗ੍ਰਾਮਸ। ਲੰਬੀ ਦੂਰੀਆਂ 'ਤੇ ਸ਼ੋਰਟ ਮੈਸੇਜਸ ਭੇਜਣ ਲਈ ਟੈਲੀਗ੍ਰਾਮ ਬਹੁਤ ਇਫੈਕਟਿਵ ਸਾਧਨ ਹੈ। ਟੈਲੀਗ੍ਰਾਫਿਕ ਮੈਸੇਜ ਸਧਾਰਨ ਜਾਂ ਕੋਡਡ ਲੈਂਗੁਏਜ ਵਿੱਚ ਹੋ ਸਕਦਾ ਹੈ। ਟੈਲੀਗ੍ਰਾਮ ਦੁਆਰਾ ਭੇਜਿਆ ਜਾਣ ਵਾਲਾ ਮੈਸੇਜ ਬਲੌਕ ਲੈਟਰਸ ਵਿੱਚ ਲਿਖਿਆ ਜਾਂਦਾ ਹੈ ਅਤੇ ਮੈਸੇਜ ਲਈ ਵਰਤੇ ਗਏ ਵਰਡਸ ਦੀ ਗਿਣਤੀ ਦੇ ਅਨੁਸਾਰ ਪੈਸੇ ਵਸੂਲ ਕੀਤੇ ਜਾਂਦੇ ਹਨ। ਇਨਲਾਈਨ ਟੈਲੀਗ੍ਰਾਮ ਇੰਡੀਆ ਵਿੱਚ ਕਿਸੇ ਵੀ ਟੈਲੀਗ੍ਰਾਫ ਆਫਿਸ ਦੁਆਰਾ ਭੇਜੇ ਜਾ ਸਕਦੇ ਹਨ, ਜਦੋਂ ਕਿ ਫੋਰਨ ਟੈਲੀਗ੍ਰਾਮਸ ਸਪੈਸੀਫਾਈਡ ਆਫਿਸਿਸ ਤੋਂ ਹੀ ਭੇਜੀਆਂ ਜਾ ਸਕਦੀਆਂ ਹਨ। ਟੈਲੀਗ੍ਰਾਮ ਦੀਆਂ ਕਿਸਮਾਂ ਹਨ ਆਰਡੀਨਰੀ ਟੈਲੀਗ੍ਰਾਮਸ, ਐਕਸਪ੍ਰੈਸ ਟੈਲੀਗ੍ਰਾਮਸ, ਗ੍ਰੀਟਿੰਗ ਟੈਲੀਗ੍ਰਾਮਸ, ਸਾਈਫਰ ਟੈਲੀਗ੍ਰਾਮਸ, ਫੋਨੋਗ੍ਰਾਮਸ ਅਤੇ ਟੈਲੀਪ੍ਰਿੰਟਰਸ ਔਰ ਟੈਲੈਕਸ ਸਰਵਿਸਿਸ। ਆਰਡੀਨਰੀ ਟੈਲੀਗ੍ਰਾਮਸ ਇਹ ਟੈਲੀਗ੍ਰਾਮ ਦੀ ਸਭ ਤੋਂ ਚੀਪ
ਅਤੇ ਸਲੋ ਕਿਸਮ ਹੈ। ਐਕਸਪ੍ਰੈਸ ਟੈਲੀਗ੍ਰਾਮ, ਇਸ ਕਿਸਮ ਦੀ ਟੈਲੀਗ੍ਰਾਮ ਦੀ ਕੀਮਤ ਆਰਡੀਨਰੀ ਟੈਲੀਗ੍ਰਾਮ ਦੀ ਕੀਮਤ ਤੋਂ ਡਬਲ ਹੁੰਦੀ ਹੈ ਅਤੇ ਆਰਡੀਨਰੀ ਟੈਲੀਗ੍ਰਾਮ ਤੋਂ ਜ਼ਿਆਦਾ ਪਹਿਲ ਰੱਖਦੀ ਹੈ। ਗ੍ਰੀਟਿੰਗ ਟੈਲੀਗ੍ਰਾਮ, ਸਪੈਸ਼ਲ ਦਿਨਾਂ ਜਿਵੇਂ ਦੀਵਾਲੀ, ਕ੍ਰਿਸਮਸ, ਨਿਊ ਈਅਰ, ਮੈਰਿਜ ਆਦਿ 'ਤੇ ਗ੍ਰੀਟਿੰਗਸ ਅਤੇ ਗ੍ਰੀਟਿੰਗਸ ਦੇ ਮੈਸੇਜਿਸ ਘੱਟ ਰੇਟ 'ਤੇ ਟੈਲੀਗ੍ਰਾਮਸ ਰਾਹੀਂ ਭੇਜੇ ਜਾ ਸਕਦੇ ਹਨ। ਇਹ ਟੈਲੀਗ੍ਰਾਮਸ ਕੋਡਵਰਡਸ ਰਾਹੀਂ ਭੇਜੀਆਂ ਜਾਂਦੀਆਂ ਹਨ। ਹਰ ਇੱਕ ਮੌਕੇ 'ਤੇ ਅਲੱਗ ਕੋਡਸ ਨਿਰਧਾਰਿਤ ਕੀਤੇ ਗਏ ਹਨ। ਸੈਂਡਰ ਨੂੰ ਪੂਰੇ ਮੈਸੇਜ ਦੀ ਜਗ੍ਹਾ ਕੋਡ ਨੰਬਰ ਹੀ ਲਿਖਣਾ ਪੈਂਦਾ ਹੈ। ਰਿਸੀਵਿੰਗ ਟੈਲੀਗ੍ਰਾਫ ਆਫਿਸ ਨੂੰ ਕੋਡ ਵਰਡਸ ਤੋਂ ਪੂਰਾ ਮੈਸੇਜ ਪਹੁੰਚਾਉਣਾ ਪੈਂਦਾ ਹੈ ਜਦੋਂ ਟੈਲੀਗ੍ਰਾਮ ਪ੍ਰਾਪਤਕਰਤਾ ਨੂੰ ਭੇਜੀ ਜਾਂਦੀ ਹੈ। ਸਿਫਰ ਟੈਲੀਗ੍ਰਾਮ, ਇਹ ਕੋਡਿਡ ਲੈਂਗੁਏਜ ਵਿੱਚ ਭੇਜੀ ਜਾਣ ਵਾਲੀ ਸੀਕ੍ਰੇਟ ਨੇਚਰ ਦੀ ਟੈਲੀਗ੍ਰਾਮ ਹੈ ਅਤੇ ਵਿਸ਼ੇਸ਼ ਤੌਰ 'ਤੇ ਡਿਫੈਂਸ ਅਤੇ ਸਿਕਿਉਰਿਟੀ ਸਰਵਿਸਿਜ਼ ਦੁਆਰਾ ਵਰਤੀ ਜਾਂਦੀ ਹੈ। ਫੋਨੋਗ੍ਰਾਮਸ, ਟੈਲੀਫੋਨ ਰਾਹੀਂ ਭੇਜੀਆਂ ਜਾਣ ਵਾਲੀਆਂ ਟੈਲੀਗ੍ਰਾਮਸ ਨੂੰ ਫੋਨੋਗ੍ਰਾਮਸ ਕਹਿੰਦੇ ਹਨ। ਟੈਲੀਗ੍ਰਾਮ ਦੀ ਇਸ ਕਿਸਮ ਵਿੱਚ ਟੈਲੀਫੋਨ ਸਬਸਕ੍ਰਾਈਬਰ ਸੈਂਟਰਲ ਟੈਲੀਫੋਨ ਆਫਿਸ ਨੂੰ ਮੈਸੇਜ ਐਡਰੈਸੀ ਤੱਕ ਪਹੁੰਚਾਉਣ ਲਈ ਭੇਜਦਾ ਹੈ। ਟੈਲੀਗ੍ਰਾਮ ਲਈ ਬਕਾਇਆ ਚਾਰਜ ਸਬਸਕ੍ਰਾਈਬਰ ਦੇ ਬਿੱਲ ਵਿੱਚ ਸ਼ਾਮਿਲ ਕੀਤੇ ਜਾਂਦੇ ਹਨ। ਟੈਲੀਪ੍ਰਿੰਟਰਸ ਜਾਂ ਟੈਲੈਕਸ ਸਰਵਿਸ, ਟੈਲੈਕਸ ਸਰਵਿਸ ਮੁੱਢਲੇ ਰੂਪ ਵਿੱਚ ਇਲੈਕਟ੍ਰੋਮੈਗਨੈਟਿਕ ਪ੍ਰਿੰਸੀਪਲ 'ਤੇ ਕੰਮ ਕਰਦੀ ਹੈ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੈਸੇਜ ਤੁਰੰਤ ਭੇਜਦੀ ਹੈ। ਇਹ ਦੋ ਹਿੱਸਿਆਂ ਤੋਂ ਬਣਦੀ ਹੈ, ਕੀਬੋਰਡ ਟਰਾਂਸਮਿਟਰ ਅਤੇ ਮੈਸੇਜ ਦੀ ਟਰਾਂਸਮਿਸ਼ਨ ਲਈ ਰਿਸੀਵਰ। ਮੈਸੇਜ ਨੂੰ ਕੀਬੋਰਡ 'ਤੇ ਟਾਈਪ ਕੀਤਾ ਜਾਂਦਾ ਹੈ ਅਤੇ ਇਹ ਉਸੀ ਵੇਲੇ ਰਿਸੀਵਿੰਗ ਐਂਡ 'ਤੇ ਟਾਈਪ ਹੁੰਦਾ ਰਹਿੰਦਾ ਹੈ। ਇਹ ਇੰਸਟੈਂਸੀਅਸ ਕਮਿਊਨੀਕੇਸ਼ਨ ਦਾ ਆਟੋਮੈਟਿਕ ਪ੍ਰੋਸੈਸ ਹੈ। ਆਓ ਹੁਣ ਟੈਲੀਕਮਿਊਨੀਕੇਸ਼ਨ ਜਾਂ ਟੈਲੀਕੋਮ ਸਰਵਿਸਿਜ਼ ਬਾਰੇ ਜਾਣਦੇ ਹਾਂ। ਵਰਲਡ ਕਲਾਸ ਟੈਲੀਕਮਿਊਨੀਕੇਸ਼ਨ ਇਨਫਰਾਸਟ੍ਰਕਚਰ ਦੇਸ਼ ਦੀ ਤੇਜ਼ ਇਕੋਨਮਿਕ ਅਤੇ ਸੋਸ਼ਲ ਡਿਵੈਲਪਮੈਂਟ ਦੇ ਲਈ ਕੀ ਹੈ। ਇਹ ਅਸਲ ਵਿੱਚ ਹਰੇਕ ਬਿਜ਼ਨਸ ਐਕਟੀਵਿਟੀ ਦੀ ਬੈਕਬੋਨ ਹੈ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੰਟੀਨੈਂਟਸ ਵਿਚਕਾਰ ਬਿਜ਼ਨਸ ਕਰਨ ਦਾ ਸੁਪਨਾ ਲੈਣਾ ਟੈਲੀਕੋਮ ਇਨਫਰਾਸਟ੍ਰਕਚਰ ਦੀ ਐਬਸੈਂਸ ਵਿੱਚ ਸੁਪਨਾ ਹੀ ਰਹਿ ਜਾਏਗਾ। ਟੈਲੀਕੋਮ ਸਰਵਿਸਿਜ਼ ਦੀਆਂ ਅਲੱਗ ਅਲੱਗ ਕਿਸਮਾਂ ਨਿਮਨ ਹਨ। ਟੈਲੀਫੋਨ, ਸੈਲੂਲਰ ਮੋਬਾਈਲ ਸਰਵਿਸਿਸ, ਰੇਡੀਓ ਪੇਜਿੰਗ ਸਰਵਿਸਿਸ, ਫਿਕਸਡ ਲਾਈਨ ਸਰਵਿਸਿਸ, ਕੇਬਲ ਸਰਵਿਸਿਸ, VSAT ਸਰਵਿਸਿਸ ਅਤੇ DTH ਸਰਵਿਸਿਸ। ਆਓ ਉਹਨਾਂ ਬਾਰੇ ਇੱਕ ਇੱਕ ਕਰਕੇ ਪੜ੍ਹੀਏ। ਟੈਲੀਫੋਨ, ਟੈਲੀਫੋਨ ਬਿਜ਼ਨਸ ਕਮਿਊਨੀਕੇਸ਼ਨ ਦਾ ਇੱਕ ਸਭ ਤੋਂ ਵਧੀਆ ਤਰੀਕਾ ਹੈ। ਟੈਲੀਫੋਨ ਦੋ ਵਿਅਕਤੀਆਂ ਵਿਚਕਾਰ ਓਰਲ ਕਮਿਊਨੀਕੇਸ਼ਨ ਪ੍ਰਦਾਨ ਕਰਦਾ ਹੈ। ਜਦੋਂ ਇੱਕ ਵਿਅਕਤੀ ਕਿਸੇ ਦੂਜੇ ਵਿਅਕਤੀ ਦੇ ਨਾਲ ਉਸੇ ਸਥਾਨ 'ਤੇ ਜਾਂ ਕਿਸੇ ਦੂਜੇ ਸਥਾਨ 'ਤੇ ਗੱਲ ਕਰਨਾ ਚਾਹੁੰਦਾ ਹੈ, ਉਹ ਲੈਂਡਲਾਈਨ ਟੈਲੀਫੋਨ ਨੂੰ ਵਰਤ ਸਕਦਾ ਹੈ। ISD ਦੀ ਸਹੂਲਤ ਕਿਸੇ ਵਿਅਕਤੀ ਦੀ ਫੋਰਨ ਕੰਟਰੀ ਵਿੱਚ ਵੀ ਗੱਲਬਾਤ ਕਰਵਾ ਸਕਦੀ ਹੈ। ਪਹਿਲਾਂ ਟੈਲੀਫੋਨ ਫੈਸਿਲਿਟੀਜ਼ ਕੇਵਲ ਪੋਸਟ ਐਂਡ ਟੈਲੀਗ੍ਰਾਫ ਡਿਪਾਰਟਮੈਂਟ ਦੁਆਰਾ ਹੀ ਪ੍ਰਦਾਨ ਕੀਤੀਆਂ ਜਾਂਦੀਆਂ ਸਨ, ਪਰ ਹੁਣ ਪ੍ਰਾਈਵੇਟ ਪਲੇਅਰਸ ਵੀ ਇਹਨਾਂ ਸਰਵਿਸਿਸ ਪ੍ਰਦਾਨ ਕਰ ਰਹੇ ਹਨ। ਸੈਲੂਲਰ ਮੋਬਾਈਲ ਸਰਵਿਸਿਜ਼, ਇਹ ਸਾਰੀਆਂ ਸਰਵਿਸਿਸ ਜਿਵੇਂ ਮੋਬਾਈਲ ਟੈਲੀਕੋਮ ਸਰਵਿਸਿਸ ਦੀਆਂ ਹੀ ਕਿਸਮਾਂ ਹਨ, ਜਿਨ੍ਹਾਂ ਵਿੱਚ ਵੋਇਸ ਅਤੇ ਨੋਨ ਵੋਇਸ ਮੈਸੇਜਿਸ, ਡੇਟਾ ਸਰਵਿਸਿਸ ਅਤੇ PCO ਸਰਵਿਸਿਸ, ਜੋ ਕਿ ਆਪਣੇ ਸਰਵਿਸ ਏਰੀਆ ਵਿੱਚ ਕਿਸੇ ਵੀ ਨੈਟਵਰਕ ਇਕੁਇਪਮੈਂਟ ਦਾ ਲਾਭ ਉਠਾ ਸਕਦੀਆਂ ਹਨ, ਉਹ ਕਿਸੇ ਹੋਰ ਕਿਸਮ ਦੇ ਟੈਲੀਕੋਮ ਸਰਵਿਸ ਪ੍ਰੋਵਾਈਡਰ ਨਾਲ ਸਿੱਧੇ ਇੰਟਰ ਕਨੈਕਟੀਵਿਟੀ ਮੁਹੱਈਆ ਕਰਵਾ ਸਕਦੀਆਂ ਹਨ। ਰੇਡੀਓ ਪੇਜਿੰਗ ਸਰਵਿਸਿਸ, ਇਹ ਵਿਅਕਤੀਆਂ ਨੂੰ ਭਾਵੇਂ ਕਿ ਉਹ ਚੱਲ ਰਹੇ ਹੋਣ ਇਨਫੋਰਮੇਸ਼ਨ ਭੇਜਣ ਦਾ ਸਭ ਤੋਂ ਸਸਤਾ ਸਾਧਨ ਹੈ।
ਇਹ ਬ੍ਰੌਡਕਾਸਟਿੰਗ ਇਨਫੋਰਮੇਸ਼ਨ ਦਾ ਇੱਕ ਪਾਸੇ ਦਾ ਹੱਲ ਹੈ ਅਤੇ ਇਸ ਦੀ ਪਹੁੰਚ ਬਹੁਤ ਜ਼ਿਆਦਾ ਅਤੇ ਦੂਰ ਤੱਕ ਹੈ। ਰੇਡੀਓ ਪੇਜਿੰਗ ਸਰਵਿਸਿਜ਼ ਵਿੱਚ ਸ਼ਾਮਲ ਹਨ ਟੋਨ ਓਨਲੀ, ਨਿਊਮੈਰਿਕ ਓਨਲੀ ਅਤੇ ਐਲਫਾ ਨਿਊਮੈਰਿਕ ਪੇਜਿੰਗ। ਫਿਕਸਡ ਲਾਈਨ ਸਰਵਿਸਿਜ਼, ਇਹ ਸਾਰੀਆਂ ਫਿਕਸ ਸਰਵਿਸਿਜ਼ ਦੀਆਂ ਕਿਸਮਾਂ ਹਨ, ਜਿਵੇਂ ਵੋਇਸ ਅਤੇ ਨੋਨ ਵੋਇਸ ਮੈਸੇਜਿਸ ਅਤੇ ਲੌਂਗ ਡਿਸਟੈਂਸ ਟ੍ਰੈਫਿਕ ਦੇ ਲਈ ਡੇਟਾ ਸਰਵਿਸਿਜ਼ ਦੀ ਲਿੰਕੇਜਿਸ ਨੂੰ ਸਥਾਪਿਤ ਕਰਨਾ। ਇਹ ਕਿਸੇ ਵੀ ਕਿਸਮ ਦੇ ਨੈੱਟਵਰਕ ਇਕੁਇਪਮੈਂਟਸ ਦਾ ਮੁੱਢਲੇ ਤੌਰ 'ਤੇ ਲਾਭ ਪ੍ਰਾਪਤ ਕਰ ਸਕਦੇ ਹਨ, ਜੋ ਕਿ ਫਾਈਬਰ ਆਪਟਿਕ ਕੇਬਲਸ, ਜੋ ਕਿ ਦੇਸ਼ ਦੀ ਲੰਬਾਈ ਅਤੇ ਚੌੜਾਈ ਵਿੱਚ ਵਿਛੀਆਂ ਹੋਈਆਂ ਹਨ। ਉਹ ਟੈਲੀਕੋਮ ਦੀਆਂ ਹੋਰ ਸਰਵਿਸਿਜ਼ ਨਾਲ ਇੰਟਰਕਨੈਕਟੀਵਿਟੀ ਵੀ ਪ੍ਰਦਾਨ ਕਰਵਾਉਂਦੀਆਂ ਹਨ। ਕੇਬਲ ਸਰਵਿਸਿਜ਼, ਇਹ ਮੀਡੀਆ ਸਰਵਿਸਿਜ਼ ਲਾਇਸੈਂਸਡ ਏਰੀਆ ਦੇ ਵਿੱਚ ਚਲਾਉਣ ਲਈ ਲਿੰਕੇਜਿਸ ਅਤੇ ਸਵਿਸ਼ਡ ਸਰਵਿਸਿਜ਼ ਪ੍ਰਦਾਨ ਕਰਦੀਆਂ ਹਨ, ਜੋ ਕਿ ਜ਼ਰੂਰੀ ਤੌਰ 'ਤੇ ਇੱਕ ਸਾਈਡ ਦੀਆਂ ਐਂਟਰਟੇਨਮੈਂਟ ਨਾਲ ਸੰਬੰਧਿਤ ਸਰਵਿਸਿਜ਼ ਹਨ। ਦੋ ਪਾਸੇ ਕਮਿਊਨੀਕੇਸ਼ਨ ਵਿੱਚ ਸ਼ਾਮਲ ਹਨ ਵੋਇਸ, ਡੇਟਾ ਅਤੇ ਕੇਬਲ ਨੈੱਟਵਰਕ ਦੁਆਰਾ ਇਨਫੋਰਮੇਸ਼ਨ ਸਰਵਿਸਿਜ਼, ਜੋ ਫਿਊਚਰ ਵਿੱਚ ਸਿਗਨੀਫਿਕੈਂਟਲੀ ਜੋੜੀਆਂ ਜਾਣਗੀਆਂ। ਕੇਬਲ ਨੈੱਟਵਰਕ ਦੁਆਰਾ ਪੇਸ਼ ਕੀਤੀਆਂ ਸਰਵਿਸਿਜ਼ ਪ੍ਰਦਾਨ ਕੀਤੀਆਂ ਫਿਕਸ ਸਰਵਿਸਿਜ਼ ਦੇ ਸਮਾਨ ਹੀ ਹਨ। VSAT ਸਰਵਿਸਿਜ਼, VSAT ਵੈਰੀ ਸਮਾਲ ਅਪਰਚਰ ਟਰਮੀਨਲ ਸੈਟੇਲਾਈਟ ਬੇਸਡ ਕਮਿਊਨੀਕੇਸ਼ਨ ਸਰਵਿਸ ਹੈ। ਇਹ ਦੋਨੋਂ ਅਰਬਨ ਅਤੇ ਰੂਰਲ ਏਰੀਆਜ਼ ਵਿੱਚ ਬਿਜ਼ਨਸਿਸ ਅਤੇ ਗਵਰਨਮੈਂਟ ਏਜੰਸੀਜ਼ ਨੂੰ ਇੱਕ ਹਾਈਲੀ ਫਲੈਕਸੀਬਲ ਅਤੇ ਰਿਲਾਇਬਲ ਕਮਿਊਨੀਕੇਸ਼ਨ ਹੱਲ ਪ੍ਰਦਾਨ ਕਰਦਾ ਹੈ। ਲੈਂਡ ਬੇਸਡ ਸਰਵਿਸਿਜ਼ ਦੇ ਮੁਕਾਬਲੇ VSAT ਰਿਲਾਇਬਲ ਅਤੇ ਅਨਇੰਟਰਪਟਿਡ ਸਰਵਿਸ ਨੂੰ ਯਕੀਨੀ ਬਣਾਉਂਦਾ ਹੈ, ਜਿਹੜਾ ਕਿ ਲੈਂਡ ਬੇਸਡ ਸਰਵਿਸਿਜ਼ ਦੇ ਬਰਾਬਰ ਹੈ, ਉਹਨਾਂ ਤੋਂ ਵਧੀਆ ਹੈ। ਇਸ ਨੂੰ ਇਨੋਵੇਟਿਵ ਐਪਲੀਕੇਸ਼ਨਸ ਦੇ ਲਈ ਜਿਵੇਂ ਕਿ ਟੈਲੀਮੈਡੀਸਿਨ, ਨਿਊਜ਼ਪੇਪਰਸ, ਔਨਲਾਈਨ ਮਾਰਕੀਟ ਰੇਟਸ ਅਤੇ ਟੈਲੀ ਐਜੂਕੇਸ਼ਨ, ਇੱਥੋਂ ਤੱਕ ਕਿ ਸਾਡੇ ਦੇਸ਼ ਦੇ ਰਿਮੋਟ ਏਰੀਆਜ਼ ਵਾਸਤੇ ਵੀ ਵਰਤਿਆ ਜਾ ਸਕਦਾ ਹੈ। DTH ਸਰਵਿਸਿਜ਼, DTH ਡਾਇਰੈਕਟ ਟੂ ਹੋਮ, ਫਿਰ ਸੈਲੂਲਰ ਕੰਪਨੀਜ਼ ਦੁਆਰਾ ਮੁਹੱਈਆ ਸੈਟੇਲਾਈਟ 'ਤੇ ਆਧਾਰਿਤ ਮੀਡੀਆ ਸਰਵਿਸਿਜ਼ ਹਨ। ਕੋਈ ਵੀ ਛੋਟੇ ਡਿਸ਼ ਐਂਟੀਨਾ ਅਤੇ ਇੱਕ ਸੈੱਟ ਟੌਪ ਬਾਕਸ ਦੀ ਮਦਦ ਨਾਲ ਸੈਟੇਲਾਈਟ ਤੋਂ ਸਿੱਧਿਆਂ ਹੀ ਮੀਡੀਆ ਸਰਵਿਸਿਜ਼ ਲੈ ਸਕਦਾ ਹੈ। DTH ਸਰਵਿਸਿਜ਼ ਦੇ ਸਰਵਿਸ ਪ੍ਰੋਵਾਈਡਰ ਬਹੁਤ ਸਾਰੇ ਚੈਨਲਸ 'ਤੇ ਬੁੱਕੇ ਹਨ। ਇਹਨਾਂ ਨੂੰ ਅਸੀਂ ਆਪਣੇ ਟੈਲੀਵਿਜ਼ਨ ਦੇ ਕੇਬਲ ਨੈੱਟਵਰਕ ਸਰਵਿਸ ਪ੍ਰੋਵਾਈਡਰ ਦੀਆਂ ਸਰਵਿਸਿਜ਼ ਲਏ ਬਗੈਰ ਹੀ ਦੇਖ ਸਕਦੇ ਹਾਂ। ਹੁਣ ਕਮਿਊਨੀਕੇਸ਼ਨ ਮਾਡਲਸ ਵਿੱਚ ਚੱਲ ਰਹੇ ਰੀਸੈਂਟ ਟ੍ਰੈਂਡਸ ਜਾਂ ਇਲੈਕਟ੍ਰੋਨਿਕ ਸਰਵਿਸਿਜ਼ ਬਾਰੇ ਸਿੱਖਾਂਗੇ। ਕਮਿਊਨੀਕੇਸ਼ਨ ਦੇ ਬਹੁਤ ਸਾਰੇ ਮੈਥਡਸ ਵਰਤਮਾਨ ਵਿੱਚ ਵਰਤੇ ਜਾ ਰਹੇ ਹਨ। ਇਹਨਾਂ ਮੈਥਡਸ ਵਿੱਚ ਸ਼ਾਮਿਲ ਹਨ ਫੈਕਸ, ਇੰਟਰਨੈੱਟ, ਵਰਲਡ ਵਾਈਡ ਵੈੱਬ, ਇੰਟਰਾਨੈੱਟ, ਐਕਸਟਰਾਨੈੱਟ ਅਤੇ ਈਮੇਲ। ਫੈਕਸ, ਫੈਕਸ ਇਨਫੋਰਮੇਸ਼ਨ ਦੀ ਫੈਕਸੀਮਾਈਲ ਟ੍ਰਾਂਸਮਿਸ਼ਨ ਦੀ ਛੋਟੀ ਫੋਰਮ ਹੈ। ਇਹ ਡਾਕੂਮੈਂਟਸ, ਹੈਂਡ ਰਿਟਨ ਮੈਟਰ, ਡਰਾਇੰਗਸ, ਗ੍ਰਾਫਸ, ਫੋਟੋਗ੍ਰਾਫਸ ਆਦਿ ਦੀ ਇਲੈਕਟ੍ਰੋਨਿਕ ਟ੍ਰਾਂਸਮਿਸ਼ਨ ਨਾਲ ਸੰਬੰਧ ਰੱਖਦਾ ਹੈ। ਦੋਨੋਂ ਸਿਰਿਆਂ 'ਤੇ ਦੋ ਫੈਕਸ ਮਸ਼ੀਨਸ ਹੁੰਦੀਆਂ ਹਨ, ਜੋ ਕਿ ਟੈਲੀਫੋਨ ਲਾਈਨਸ ਰਾਹੀਂ ਜੁੜੀਆਂ ਹੁੰਦੀਆਂ ਹਨ। ਇੱਕ ਫੈਕਸ ਮਸ਼ੀਨ ਇੱਕ ਇਕੁਇਪਮੈਂਟ ਹੈ, ਜੋ ਕਿ ਡਾਕੂਮੈਂਟਸ ਨੂੰ ਕਾਪੀ ਕਰਕੇ ਇੱਕ ਟੈਲੀਫੋਨ ਲਾਈਨ ਰਾਹੀਂ ਇਲੈਕਟ੍ਰੋਨਿਕਲੀ ਇਨਫੋਰਮੇਸ਼ਨ ਪਹੁੰਚਾਉਣ ਦੇ ਕੰਮ ਆਉਂਦਾ ਹੈ। ਫੈਕਸ ਮਸ਼ੀਨ ਇਮੇਜਸ, ਪੇਜ ਅਤੇ ਕਮਿਊਨੀਕੇਟ ਕਰ ਸਕਦੀ ਹੈ ਅਤੇ ਦੂਜੇ ਸਿਰੇ 'ਤੇ ਬਹੁਤ ਤੇਜ਼ ਸਪੀਡ ਨਾਲ ਇਨਫੋਰਮੇਸ਼ਨ ਪਹੁੰਚਾਈ ਜਾ ਸਕਦੀ ਹੈ। ਇਸ ਦਾ ਦੂਜੇ ਕਮਿਊਨੀਕੇਸ਼ਨ ਰੂਪ ਵਿੱਚ ਡੈਫੀਨੇਟ ਐਜ ਹੁੰਦਾ ਹੈ, ਜਿਵੇਂ ਪੋਸਟਲ ਮੇਲ
ਟੈਲੀਫੋਨ, ਟੈਲੈਕਸ ਅਤੇ ਕੋਰੀਅਰ। ਇੰਟਰਨੈਟ, ਇੰਟਰਨੈਟ ਹਜ਼ਾਰਾਂ ਲੱਖਾਂ ਕੰਪਿਊਟਰਸ ਦਾ ਵਿਸ਼ਵ ਪੱਧਰੀ ਨੈੱਟਵਰਕ ਜੋ ਕਿ ਇੱਕ ਦੂਜੇ ਨਾਲ ਜੁੜੇ ਹੋਏ ਹਨ। ਇਹ ਆਪਸ ਵਿੱਚ ਜੁੜੇ ਨੈੱਟਵਰਕਸ ਦਾ ਸਮੂਹ ਹੈ, ਇਸ ਕਰਕੇ ਇਸ ਨੂੰ ਇੰਟਰਨੈਟ ਵਰਕ ਜਾਂ ਇੰਟਰਨੈਟ ਕਿਹਾ ਜਾਂਦਾ ਹੈ। ਇਹ ਕੰਪਿਊਟਰਸ ਦੀ ਵਰਤੋਂ ਕਰਕੇ ਲੰਮੀ ਦੂਰੀ ਤੱਕ ਗੱਲਬਾਤ ਕਰਨ ਦਾ ਇੱਕ ਸਾਧਨ ਹੈ। ਸੰਸਾਰ ਵਿੱਚ ਲੱਖਾਂ ਹੀ ਕੰਪਿਊਟਰਸ ਇੰਟਰਨੈਟ ਦੁਆਰਾ ਜੁੜੇ ਹੋਣ ਕਰਕੇ ਕਮਿਊਨੀਕੇਟ ਕਰ ਸਕਦੇ ਹਨ। ਇਹ ਮਾਡਰਨ ਲਾਈਫ ਦਾ ਇੱਕ ਇਨਡਿਸਪੈਂਸੇਬਲ ਅੰਗ ਬਣ ਗਿਆ ਹੈ। ਇੱਕ ਵਿਅਕਤੀ ਜਾਂ ਇੱਕ ਆਰਗੇਨਾਈਜੇਸ਼ਨ ਕਿਸੇ ਵੀ ਇੰਟਰਨੈਟ ਸਰਵਿਸ ਪ੍ਰੋਵਾਈਡਰ ਯਾਨੀ ISP ਕੋਲ ਮੰਥਲੀ ਜਾਂ ਐਨੂਅਲ ਫੀਸ ਨਾਲ ਅਕਾਊਂਟ ਖੋਲ੍ਹ ਕੇ ਅਕਾਊਂਟ ਨੰਬਰ ਲੈ ਸਕਦਾ ਹੈ। ਨੰਬਰ ਪ੍ਰਾਪਤ ਕਰਨ ਤੋਂ ਬਾਅਦ ਸਬਸਕ੍ਰਾਈਬਰ ਇਸ ਦੇ ਨਾਲ ਇੰਟਰਨੈਟ ਅਤੇ ਈਮੇਲ ਤੱਕ ਜਾ ਸਕਦਾ ਹੈ। ਸਬਸਕ੍ਰਾਈਬਰ ਕੋਲ ਮੋਡਮ ਦੇ ਨਾਲ ਕੰਪਿਊਟਰ ਅਤੇ ਮੈਸੇਜ ਸੈਂਡ ਅਤੇ ਰਿਸੀਵ ਕਰਨ ਦੇ ਲਈ ਟੈਲੀਫੋਨ ਕਨੈਕਸ਼ਨ ਹੋਣਾ ਚਾਹੀਦਾ ਹੈ। ਸਬਸਕ੍ਰਾਈਬਰ ਵਰਲਡ ਵਾਈਡ ਵੈੱਬ ਯਾਨੀ WWW ਨੂੰ ਵੀ ਵਰਤ ਸਕਦਾ ਹੈ। ਇੰਟਰਨੈਟ ਦੀ ਸਹਾਇਤਾ ਦੇ ਨਾਲ ਈਮੇਲ ਫੈਸਿਲਿਟੀ ਵੀ ਵਰਤ ਸਕਦਾ ਹੈ। ਵਰਲਡ ਵਾਈਡ ਵੈੱਬ ਯਾਨੀ WWW। ਵਰਲਡ ਵਾਈਡ ਵੈੱਬ ਇੱਕ ਮਲਟੀਮੀਡੀਆ ਫੈਸਿਲਿਟੀ ਹੈ ਜੋ ਕਿ ਪਿਕਚਰਸ, ਸਾਊਂਡ ਅਤੇ ਸਕਰੀਨ ਉੱਤੇ ਵੀਡੀਓ ਦਿਖਾਉਣ ਦੀ ਫੈਸਿਲਿਟੀ ਦਿੰਦੀ ਹੈ। ਵੈੱਬ ਦਾ ਇੱਕ ਮੁੱਖ ਫੀਚਰ ਹੈ ਹਾਈਪਰ ਟੈਕਸਟ ਲਿੰਕਸ ਦੀ ਅਵੇਲੇਬਿਲਿਟੀ, ਜਿਹੜਾ ਕਿ ਯੂਜ਼ਰਸ ਨੂੰ ਸੰਬੰਧਿਤ ਡਾਕੂਮੈਂਟਸ 'ਤੇ ਜੰਪ ਕਰਨ ਦੀ ਇਜਾਜ਼ਤ ਦਿੰਦਾ ਹੈ। ਵੈੱਬ ਕੋਲ ਬਹੁਤ ਸਾਰੀਆਂ ਵੈਬਸਾਈਟਸ ਹੁੰਦੀਆਂ ਹਨ ਜਿਨ੍ਹਾਂ ਵਿੱਚ ਇਨਫੋਰਮੇਸ਼ਨ ਹੁੰਦੀ ਹੈ। ਇੱਕ ਵੈਬਸਾਈਟ ਆਮ ਤੌਰ 'ਤੇ ਬਹੁਤ ਸਾਰੇ ਵੈੱਬ ਪੇਜਸ ਨਾਲ ਬਣਦੀ ਹੈ ਜੋ ਕਿ ਸਮਾਨ ਇਨਫੋਰਮੇਸ਼ਨ ਨਾਲ ਸੰਬੰਧਿਤ ਹੋਣ। ਹਰੇਕ ਵੈਬਸਾਈਟ ਕੋਲ ਇੱਕ ਐਡਰੈਸ ਹੁੰਦਾ ਹੈ ਜਿਸ ਨੂੰ ਯੂਨੀਕ ਰਿਸੋਰਸ ਲੋਕੇਟਰ ਯਾਨੀ URL ਕਿਹਾ ਜਾਂਦਾ ਹੈ। ਇੰਟਰਾਨੈੱਟ, ਇੱਕ ਇੰਟਰਾਨੈੱਟ ਵੈਬਸਾਈਟ ਵਿਸ਼ੇਸ਼ ਤੌਰ 'ਤੇ ਕਿਸੇ ਆਰਗੇਨਾਈਜੇਸ਼ਨ ਦੇ ਇੰਪਲੋਈਜ਼ ਦੁਆਰਾ ਵਰਤੇ ਜਾਣ ਲਈ ਬਣਾਈ ਗਈ ਹੈ। ਇਹ ਅਲੱਗ ਅਲੱਗ ਕਿਸਮਾਂ ਦੇ ਬਿਜ਼ਨਸ ਰਿਕਾਰਡਸ ਜਿਵੇਂ ਸਟਾਫ ਮੈਨੂਅਲਸ, ਇੰਟਰਨੈੱਟ ਟੈਲੀਫੋਨ ਡਾਇਰੈਕਟਰੀਜ਼, ਆਫਿਸ ਨੋਟਿਸਿਸ ਆਦਿ ਨੂੰ ਸੰਭਾਲਣ ਲਈ ਬਣਾਈ ਗਈ ਹੈ। ਐਕਸਟਰਾਨੈੱਟ, ਕੁਝ ਆਰਗੇਨਾਈਜੇਸ਼ਨਸ ਕੋਲ ਇੰਟਰਨੈੱਟ 'ਤੇ ਵੈਬਸਾਈਟਸ ਉਪਲਬਧ ਹੁੰਦੀਆਂ ਹਨ, ਪਰੰਤੂ ਉਹ ਕੇਵਲ ਅਕਾਊਂਟ ਹੋਲਡਰਸ ਜਿਨ੍ਹਾਂ ਕੋਲ ਪਾਸਵਰਡ ਹੁੰਦੇ ਹਨ ਲਈ ਹੀ ਉਪਲਬਧ ਹੁੰਦੀਆਂ ਹਨ। ਇਸ ਸਹੂਲਤ ਨੂੰ ਐਕਸਟਰਾਨੈੱਟ ਕਿਹਾ ਜਾਂਦਾ ਹੈ। ਐਕਸਟਰਾਨੈੱਟ ਨੂੰ ਬਿਜ਼ਨਸ ਤੋਂ ਬਿਜ਼ਨਸ ਟ੍ਰੇਡਿੰਗ ਲਈ ਜਿੱਥੇ ਕਿ ਕਸਟਮਰਸ ਨੂੰ ਇੱਕ ਅਕਾਊਂਟ ਦੀ ਲੋੜ ਹੋਵੇ ਲਈ ਵਰਤਿਆ ਜਾਂਦਾ ਹੈ। ਈਮੇਲ, ਇਲੈਕਟ੍ਰੋਨਿਕ ਮੇਲ ਜਾਂ ਈਮੇਲ ਇੱਕ ਇਲੈਕਟ੍ਰੋਨਿਕ ਕੋਰਸਪੋਂਡੈਂਸ ਦਾ ਸਿਸਟਮ ਹੁੰਦਾ ਹੈ ਜਿਹੜਾ ਕਿ ਯੂਜ਼ਰਸ ਦੁਆਰਾ ਕੰਪਿਊਟਰਸ ਅਤੇ ਟੈਲੀਕਮਿਊਨੀਕੇਸ਼ਨਸ ਦੇ ਨੈੱਟਵਰਕ ਦੇ ਲਿੰਕਸ ਦੁਆਰਾ ਮੈਸੇਜਸ ਸੈਂਡ ਅਤੇ ਰਿਸੀਵ ਕਰਕੇ ਵਰਤਿਆ ਜਾਂਦਾ ਹੈ। ਇਸ ਫੈਸਿਲਿਟੀ ਨੂੰ ਵਰਤਣ ਦੇ ਲਈ ਹਰ ਕਿਸੇ ਨੂੰ ਇੰਟਰਨੈੱਟ ਸਰਵਿਸ ਪ੍ਰੋਵਾਈਡਰ ਯਾਨੀ ISP ਕੋਲੋਂ ਮੈਂਬਰਸ਼ਿਪ ਪ੍ਰਾਪਤ ਕਰਨੀ ਪੈਂਦੀ ਹੈ। ਯੂਜ਼ਰ ਨੂੰ ਇੱਕ ਕੰਪਿਊਟਰ, ਇੱਕ ਮੋਡਮ ਅਤੇ ਇੱਕ ਟੈਲੀਫੋਨ ਲਾਈਨ ਦੀ ਲੋੜ ਹੁੰਦੀ ਹੈ ਜਿਸ ਤੋਂ ਉਹ ਸਬਸਕ੍ਰਿਪਸ਼ਨ ਸਰਵਿਸ ਨੂੰ ਕਾਲ ਕਰ ਸਕੇ। ਟੂ ਵੇ ਕਮਿਊਨੀਕੇਸ਼ਨ ਦੇ ਲਈ ਹਰੇਕ ਨੂੰ ਈਮੇਲ ਐਡਰੈਸ ਬਣਾਉਣਾ ਪੈਂਦਾ ਹੈ। ਇਸ ਉੱਤੇ ਬਾਹਰੋਂ ਮੈਸੇਜਿਸ ਰਿਸੀਵ ਕੀਤੇ ਜਾ ਸਕਦੇ ਹਨ। ਇੰਡੀਆ ਵਿੱਚ VSNL, MTNL ਅਤੇ ਟਾਟਾ ਇਨਫੋ ਸਰਵਿਸ ਕੁਝ ਕੰਪਨੀਜ਼ ਹਨ ਜਿਨ੍ਹਾਂ ਦੁਆਰਾ ਮੇਲ ਫੈਸਿਲਿਟੀਜ਼ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਆ ਹੁਣ ਸੰਖੇਪ ਕਰੀਏ ਕਿ ਅਸੀਂ ਇਸ ਐਪੀਸੋਡ ਵਿੱਚ ਕੀ ਸਿੱਖਿਆ ਹੈ। ਕਮਿਊਨੀਕੇਸ਼ਨ ਬਿਜ਼ਨਸਮੈਨ, ਆਰਗੇਨਾਈਜੇਸ਼ਨਸ, ਕਸਟਮਰਸ ਆਦਿ ਵਿਚਕਾਰ ਸੰਬੰਧ ਸਥਾਪਿਤ ਕਰਨ ਦੀ ਸਰਵਿਸ ਹੈ। ਕਮਿਊਨੀਕੇਸ਼ਨ ਸਰਵਿਸ ਅਲੱਗ ਵਿਅਕਤੀਆਂ ਅਤੇ ਇੰਸਟੀਟਿਊਸ਼ਨਸ ਵਿਚਕਾਰ ਆਈਡੀਆਜ਼, ਨੌਲੇਜ
ਇਨਫੋਰਮੇਸ਼ਨ ਨੂੰ ਭੇਜਣ ਲਈ ਸਰਵਿਸ ਪ੍ਰੋਵਾਈਡ ਕਰਦਾ ਹੈ। ਇਹ ਲੋਕਾਂ ਨੂੰ ਚੀਜ਼ਾਂ ਨੂੰ ਚੰਗੀ ਤਰ੍ਹਾਂ ਜਾਣਨ ਅਤੇ ਸਮਝਣ ਲਈ ਮਦਦ ਕਰਦਾ ਹੈ। ਇਹ ਦੂਰੀ ਦੀਆਂ ਸਮੱਸਿਆਵਾਂ ਨੂੰ ਨਿਪਟਾਉਣ ਵਿੱਚ ਮਦਦ ਕਰਦਾ ਹੈ ਅਤੇ ਬਿਜ਼ਨਸ ਅਤੇ ਟ੍ਰੇਡ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਯੋਗ ਬਣਾਉਂਦਾ ਹੈ। ਕਮਿਊਨੀਕੇਸ਼ਨ ਦੀਆਂ ਵਿਧੀਆਂ ਨੂੰ ਵੰਡ ਸਕਦੇ ਹਾਂ। ਪੋਸਟਲ ਸਰਵਿਸਿਸ, ਟੈਲੀਕਮਿਊਨੀਕੇਸ਼ਨ ਜਾਂ ਟੈਲੀਕਾਮ ਸਰਵਿਸਿਸ ਅਤੇ ਇਲੈਕਟ੍ਰੋਨਿਕ ਸਰਵਿਸਿਸ। ਪੋਸਟਲ ਸਰਵਿਸਿਸ ਇਹਨਾਂ ਤੋਂ ਬਣਦੀਆਂ ਹਨ ਫਾਈਨੈਂਸ਼ੀਅਲ ਫੈਸਿਲਿਟੀਜ਼, ਮੇਲ ਫੈਸਿਲਿਟੀਜ਼, ਅਲਾਈਡ ਫੈਸਿਲਿਟੀਜ਼। ਅਲਾਈਡ ਫੈਸਿਲਿਟੀਜ਼ ਹਨ ਲੈਟਰ, ਪੋਸਟ ਕਾਰਡ, ਇਨਲਾਈਨ ਲੈਟਰ ਕਾਰਡ, ਬਿਜ਼ਨਸ ਰਿਪਲਾਈ ਕਾਰਡ, ਬੁੱਕ ਐਂਡ ਪੈਟਰਨ ਪੈਕਟਸ, ਪੋਸਟਲ ਪਾਰਸਲਸ, ਰਜਿਸਟਰਡ ਪੋਸਟ, ਸਪੀਡ ਪੋਸਟ, ਸਰਟੀਫਿਕੇਟ ਆਫ ਪੋਸਟਿੰਗ, ਵੈਲਿਊ ਪੇਬਲ ਪਾਰਸਲ ਯਾਨੀ VPP, ਈ ਬਿੱਲ ਅਤੇ ਟੈਲੀਗ੍ਰਾਫਿਕ ਸਰਵਿਸ ਜਾਂ ਟੈਲੀਗ੍ਰਾਮਸ। ਟੈਲੀਕਮਿਊਨੀਕੇਸ਼ਨ ਜਾਂ ਟੈਲੀਕਾਮ ਸਰਵਿਸਿਸ ਇਹਨਾਂ ਤੋਂ ਬਣਦੀਆਂ ਹਨ ਟੈਲੀਫੋਨ, ਸੈਲੂਲਰ ਮੋਬਾਈਲ ਸਰਵਿਸਿਸ, ਰੇਡੀਓ ਪੇਜਿੰਗ ਸਰਵਿਸਿਸ, ਫਿਕਸਡ ਲਾਈਨ ਸਰਵਿਸਿਸ, ਕੇਬਲ ਸਰਵਿਸਿਸ, VSAT ਸਰਵਿਸਿਸ ਅਤੇ DTH ਸਰਵਿਸਿਸ। ਕਮਿਊਨੀਕੇਸ਼ਨ ਦੇ ਮੋਡ ਵਿੱਚ ਚੱਲ ਰਹੇ ਨਵੇਂ ਟ੍ਰੈਂਡਸ ਜਾਂ ਇਲੈਕਟ੍ਰੋਨਿਕ ਸਰਵਿਸਿਸ ਵਿੱਚ ਸ਼ਾਮਿਲ ਹਨ ਫੈਕਸ, ਇੰਟਰਨੈਟ, ਵਰਲਡ ਵਾਈਡ ਵੈਬ, ਇੰਟਰਾਨੈਟ, ਐਕਸਟਰਾਨੈਟ ਅਤੇ ਈਮੇਲ। ਇਸ ਐਪੀਸੋਡ ਵਿੱਚ ਅਸੀਂ ਪੋਸਟਲ ਅਤੇ ਟੈਲੀਕਮਿਊਨੀਕੇਸ਼ਨ ਬਾਰੇ ਸਿੱਖਿਆ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਐਪੀਸੋਡ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।